ਜਦੋਂ ਕੁੜੀ ਮਾਰਤੀ ਫੇਰ ਸੁਨੇਹਾ ਘੱਲਿਆ ਕਿ ਬਿਮਾਰ ਹੈ। ਅੱਛਾ ਜੀ। ਬਿਮਾਰ ਕਹਿਣ ਤੋਂ ਬਾਅਦ ਜਦੋਂ ਇੱਥੇ ਆਏ ਫੇਰ ਪਤਾ ਲੱਗਿਆ ਵੀ ਕੁੜੀ ਤਾਂ ਮਰ ਚੁੱਕੀ ਹੈ। ਅੱਛਾ ਜੀ। ਹਾਂਜੀ। ਉਦੋਂ ਬਾਅਦ ਫਿਰ ਜਦੋਂ ਥਾਣੇ ਵਾਲਿਆਂ ਨਾਲ ਗੱਲ ਕੀਤੀ। ਨਹੀਂ ਨਹੀਂ ਨਹੀਂ, ਇੱਕ ਵਾਰ ਤੁਹਾਡੀ ਗੱਲ ਰੋਕਦਾ, ਕੁੜੀ ਤੁਸੀਂ ਉੱਥੇ ਆ ਕੇ ਫਿਰ ਕੀ ਵੇਖਿਆ ਜਦੋਂ ਤੁਸੀਂ ਉੱਥੇ ਪਹੁੰਚੇ? ਕੁੜੀ ਮਰੀ ਪਈ ਸੀ। ਮਰੀ ਪਈ ਸੀਗੀ? ਹਾਂਜੀ। ਪੁਲਿਸ ਕਹਿੰਦੀ ਵੀ ਇਹ ਪਰਚਾ ਕਮਜ਼ੋਰ ਪੈ ਜਾਊਗਾ। ਨਹੀਂ ਜੀ, ਅਸੀਂ ਤਾਂ ਦੋ ਹੀ ਲਿਖਾਂਗੇ। ਦੋ ਲਿਖਣ ਤੋਂ ਬਾਅਦ ਉਹਨਾਂ ਚੋਂ ਇੱਕ ਜਣਾ ਫੜ ਲਿਆ, ਇੱਕ ਨੂੰ ਅਜੇ ਵੀ ਨਹੀਂ ਫੜ ਰਹੇ, ਖੁੱਲ੍ਹੇ ਆਮ ਘੁੰਮ ਰਿਹਾ। ਹਾਂਜੀ, ਕਤਲ ਹੈ। ਜੇ ਕਤਲ ਹੋਇਆ ਸੀ ਫਿਰ ਤੁਸੀਂ ਦੋਹਰਾ ਪਰਚਾ ਕਿਉਂ ਨਹੀਂ ਹੋਇਆ? ਜਦੋਂ ਲੜਕੀ ਦੀ ਮੌਤ ਹੁੰਦੀ ਆ, ਫਾਇਲ ਲੈਂਦੀ ਆ, ਉਹ ਤਾਂ ਪਰਿਵਾਰ ਘਰੇ ਸੀਗਾ। ਹਾਂਜੀ, ਉਹਨਾਂ ਦਾ ਸਾਰਾ ਪਰਿਵਾਰ ਘਰੇ ਸੀਗਾ ਜੀ, ਪਰ ਉਹਨਾਂ ਨੇ ਸਾਨੂੰ ਜਦੋਂ ਅਸੀਂ ਗਏ ਸਾਡੇ ਪਿੰਡ ਦੀ ਪੰਚਾਇਤ ਗਈ, ਕੁੜੀ ਮਾਰ ਕੇ ਕਹਿੰਦੇ ਮੰਜੇ ਤੇ ਪਾਈ ਪਈ ਸੀ। ਅਸੀਂ ਸਾਡੇ ਪਿੰਡ ਵਾਲੇ ਕਹਿੰਦੇ ਸੀ, ਨਾਲੇ ਘਰ ਵਾਲੇ ਕਹਿੰਦੇ ਸੀ ਵੀ ਸਾਨੂੰ ਤੁਸੀਂ ਦੱਸੋ ਵੀ ਕੁੜੀ ਮਾਰੀ ਆ, ਤੇ ਵੀ ਸਾਨੂੰ ਪਤਾ ਲੱਗੇ ਤੁਸੀਂ ਲਾਹੀ ਕਿਉਂ। ਉਹਨਾਂ ਨੇ ਪਹਿਲਾਂ ਹੀ ਲਾ ਲਈ ਜੀ ਸਾਡੇ ਜਾਂਦੀ ਨੂੰ। ਨਮਸਕਾਰ, ਤੁਸੀਂ ਦੇਖ ਰਹੇ ਹੋ ਪ੍ਰਾਈਮ ਦੇ, ਮੈਂ ਹਾਂ ਸੁਨੀਲ ਜਿੰਦਲ। ਪਿੱਛੇ ਥੋੜੇ ਦਿਨ, ਕਰੀਬ 15-20 ਦਿਨ ਹੋ ਗਏ ਕਿ ਵਿਆਹਤਾ ਦਾ ਜਿਹੜਾ ਹੈਗਾ ਗਲਾ ਘੁੱਟ ਕੇ ਮਾਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਉਹਨੂੰ ਸੁਸਾਈਡ ਦਾ ਕੇਸ ਬਣਾਉਣ ਦੀ ਪਰਿਵਾਰ ਵੱਲੋਂ ਕੋਸ਼ਿਸ਼ ਕੀਤੀ ਗਈ ਸੀ, ਦੋਸ਼ੀਆਂ ਵੱਲੋਂ। ਅਤੇ ਉਸੇ ਮਾਮਲੇ ਨੂੰ ਲੈ ਕੇ ਪਰਿਵਾਰ ਇੱਥੇ ਪਹੁੰਚਿਆ, ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੀ ਮੰਗ ਔਰ ਕੀ ਕਾਰਵਾਈ ਹੋਈ ਹੈ। ਬਾਈ ਜੀ, ਕੀ ਮੰਗ ਹੈ ਤੁਹਾਡੀ, ਕਿਸ ਤਰ੍ਹਾਂ ਦੀ ਕਾਰਵਾਈ ਕਰਾਉਣਾ ਚਾਹੁੰਦੇ ਅਤੇ ਕੀ ਹੋਇਆ ਸੀ ਪਹਿਲਾਂ? ਮੰਗ ਸਾਡੀ ਇਹ ਹੈ ਜੀ ਵੀ ਇਹ ਚਾਰ ਦੋਸ਼ੀ ਹੈ ਜੀ ਜੀ, ਇਹਨਾਂ ਨੇ ਦੋ ਧੱਕੇ ਨਾ ਹੀ ਪਾਏ ਆ, ਦੋ ਛੱਡਤੇ। ਹੋਇਆ ਕੀ ਸੀ ਐਕਚੁਅਲੀ? ਦਰਸ਼ਕ ਜਾਣਦੇ ਨਹੀਂ ਕਿ ਤੁਹਾਡਾ ਦੱਸ ਦਿਓ, ਹੋਇਆ ਕੀ ਸੀ, ਕੀ ਗੱਲਬਾਤ ਹੋਈ ਸੀ? ਹੋਇਆ, ਕੁੜੀ ਦੀ ਕੁੱਟਮਾਰ ਕਰਦੇ ਸੀ ਨਿੱਤ ਹਰ ਰੋਜ਼। ਅੱਛਾ ਜੀ। ਲਗਾਤਾਰ ਉਹ ਤੋਂ ਪਹਿਲਾਂ ਇਹਨਾਂ ਦਾ ਮਾਂ ਪਿਓ ਵੀ ਆ ਕੇ ਗਿਆ। ਅੱਛਾ ਜੀ। ਵੀ ਅਸੀਂ ਲੈ ਜਾਂਦੇ ਹਾਂ ਇਹਨੂੰ, ਪਰ ਇਹਨਾਂ ਨੇ ਘੱਲਿਆ ਨਹੀਂ ਹੁੰਦਾ ਜੀ ਜੀ। ਤਾਂ ਉਸ ਤੋਂ ਬਾਅਦ ਜਦੋਂ ਕੁੜੀ ਮਾਰਤੀ ਫਿਰ ਸੁਨੇਹਾ ਘੱਲਿਆ ਕਿ ਬਿਮਾਰ ਹੈ। ਅੱਛਾ ਜੀ। ਬਿਮਾਰ ਕਹਿਣ ਤੋਂ ਬਾਅਦ ਜਦੋਂ ਇੱਥੇ ਆਏ ਫਿਰ ਪਤਾ ਲੱਗਿਆ ਵੀ ਕੁੜੀ ਤਾਂ ਮਰ ਚੁੱਕੀ ਹੈ। ਅੱਛਾ ਜੀ। ਹਾਂਜੀ। ਉਦੋਂ ਬਾਅਦ ਫਿਰ ਜਦੋਂ ਥਾਣੇ ਵਾਲਿਆਂ ਨਾਲ ਗੱਲ ਕੀਤੀ। ਨਹੀਂ ਨਹੀਂ ਨਹੀਂ, ਇੱਕ ਵਾਰ ਤੁਹਾਡੀ ਗੱਲ ਰੋਕਦਾ, ਕੁੜੀ ਤੁਸੀਂ ਉੱਥੇ ਆ ਕੇ ਕੀ ਵੇਖਿਆ ਜਦੋਂ ਤੁਸੀਂ ਉੱਥੇ ਪਹੁੰਚੇ? ਕੁੜੀ ਮਰੀ ਪਈ ਸੀ। ਮਰੀ ਪਈ ਸੀਗੀ? ਹਾਂਜੀ। ਤੇ ਜਿਹੜਾ ਤੁਸੀਂ ਕਹਿੰਦੇ ਉਹਨੂੰ ਟੰਗਤਾ ਸੀ, ਉਹ ਕੀ ਗੱਲਬਾਤ ਸੀਗੀ? ਉਹਨੂੰ ਕਿੰਨੇ ਬੱਚੇ? ਦੋ ਬੱਚੇ ਆ ਜੀ, ਇੱਕ ਲੜਕਾ ਇੱਕ ਲੜਕੀ ਜੀ ਜੀ। ਤੇ ਹੁਣ ਕੀ ਪੁਲਿਸ ਉਹਦੇ ਵਿੱਚ ਕੀ, ਪੁਲਿਸ ਨੇ ਪਰਚਾ ਦੇਤਾ ਸੀਗਾ? ਪੁਲਿਸ ਨੇ ਪਰਚਾ 306 ਦਾ ਦੇਤਾ ਜੀ। ਅੱਛਾ ਜੀ। ਉਹਦੇ ਚ ਅਸੀਂ ਮੰਗ ਕੀਤੀ ਸੀਗੀ ਵੀ ਚਾਰ ਬੰਦੇ ਆ ਜਿਹੜੇ ਇਹਨਾਂ ਦੇ ਨਾਮ ਲਿਖੇ ਜਾਣ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਚ ਸੁੱਟਿਆ ਜਾਵੇ। ਅੱਛਾ ਜੀ। ਤਾਂ ਪੁਲਿਸ ਕਹਿੰਦੀ ਵੀ ਇਹ ਪਰਚਾ ਕਮਜ਼ੋਰ ਪੈ ਜਾਊਗਾ। ਨਹੀਂ ਜੀ, ਅਸੀਂ ਤਾਂ ਦੋ ਹੀ ਲਿਖਾਂਗੇ। ਦੋ ਲਿਖਣ ਤੋਂ ਬਾਅਦ ਉਹਨਾਂ ਚੋਂ ਇੱਕ ਜਣਾ ਫੜ ਲਿਆ, ਇੱਕ ਨੂੰ ਅਜੇ ਵੀ ਨਹੀਂ ਫੜ ਰਹੇ, ਖੁੱਲ੍ਹੇ ਆਮ ਘੁੰਮ ਰਿਹਾ। ਹਾਂਜੀ, ਕਤਲ ਹੈ। ਜੇ ਕਤਲ ਹੋਇਆ ਸੀ ਫਿਰ ਤੁਸੀਂ ਦੋਹਰਾ ਪਰਚਾ ਕਿਉਂ ਨਹੀਂ ਹੋਇਆ? ਨਾਲ ਇਹਨਾਂ ਨੂੰ ਜੁਰਮ ਲਾਉਣਾ ਚਾਹੀਦਾ ਜੀ। ਲਾਇਆ ਨਹੀਂ ਇਹਨਾਂ ਨੂੰ? ਜੁਰਮ ਚ ਵਾਧਾ ਨਹੀਂ ਕੀਤਾ ਜੀ ਜੀ ਜੀ। ਉਹ ਇਹਨੇ ਆਪ ਨਹੀਂ ਲਾਇਆ। ਹਾਂਜੀ, ਉਹਨੇ ਲਾਇਆ ਨਹੀਂ, ਇਹਨੇ ਲਾਇਆ ਨਹੀਂ। ਲਾਇਆ ਨਹੀਂ। ਜੁਰਮ ਚ ਵਾਧਾ ਹੋਣਾ ਚਾਹੀਦਾ। ਵਾਧਾ ਹੋਣਾ ਚਾਹੀਦਾ। ਧਾਰਾ ਤਾਂ ਉਹਨੇ ਲਾਉਣੀ ਸੀ ਨਾ, ਥਾਣੇਦਾਰ ਨੇ ਜਿਹੜੇ ਅਸਤੇ। ਬਿਲਕੁਲ ਬਿਲਕੁਲ। ਸੋ ਲੜਕੀ ਦੇ ਮਦਰ ਵੀ ਸਾਡੇ ਨਾਲ ਹੈ, ਤੁਹਾਡੀ ਬੇਟੀ ਹੈ ਜੀ। ਹਾਂਜੀ। ਤੇ ਕੀ ਗੱਲਬਾਤ ਕੀ ਹੁੰਦੀ ਸੀ? ਪਹਿਲਾਂ ਘਰੇ ਲੜਾਈ ਕਲੇਸ਼ ਹੁੰਦਾ ਸੀ, ਸਮਝਾ ਕੇ ਮੁੜ ਜਾਂਦੇ ਸੀ ਪੰਚਾਇਤਾਂ ਲਿਆ ਕੇ। ਉਹਦੇ ਅਸੀਂ ਆਏ ਤੇ ਘੱਲ ਨੂੰ ਘੱਲਿਆ ਨੀ, ਤੇ ਮੁੜ ਕੇ ਉਹਦੇ ਜੇਠ ਨੇ ਕੁੰਡਾ ਚੱਕ ਲਿਆ, ਸਹੁਰੇ ਨੇ ਡਾਂਗ ਚੱਕ ਲਈ, ਤੇ ਉਹਨਾਂ ਨੇ ਘੱਲੀ ਨਾ, ਲੱਤ ਬਾਂਹ ਤੋੜ ਦਿਆਂਗੇ। ਮੁੜ ਕੇ ਆਂਦੇ ਜੇ ਮਾਰ ਵੀ ਦੇਵਾਂਗੇ ਫਿਰ ਕਿਹੜਾ ਸਾਨੂੰ ਫਾਂਸੀ ਲਵਾ ਦੇਵਾਂਗੇ। ਹਾਂ, ਤੇ ਸਾਡਾ ਅਸੀਂ ਪਹਿਲਾਂ ਮਾਰਨ ਦੀਆਂ ਧਮਕੀਆਂ ਦਿੰਦੇ ਸੀ। ਅਸੀਂ ਗਰੀਬ ਆਦਮੀ ਸੀਗੇ, ਉਹਨੇ ਬੱਚੇ ਰੱਤੇ ਆ ਜੀ ਵਿਚਾਰੇ। ਉਹਦਾ ਆਪਰੇਸ਼ਨ ਹੋਇਆ, ਮੇਰੇ ਘਰ ਵਾਲ ਦਾ ਚੂੜਾ ਪਿਆ, ਤੇ ਮੁੰਡਾ ਵੀ ਉਹ ਆਵੇ ਕੰਮ ਨਹੀਂ ਕਰ ਸਕਦੇ ਅਸੀਂ। ਚਾਰ ਜਾਣੇ ਨੀ ਲਿਖੇ, ਅਸੀਂ ਦੋ ਜਾਣੇ ਲਿਖੇ ਜਾਣਗੇ ਜੀ। ਅਸੀਂ ਉਹਨਾਂ ਦੀ ਮਿਹਨਤ ਕਰਲਾ ਵੀ ਕੀਤਾ ਪੁਲਿਸ ਦਾ ਜੀ, ਪਰ ਸਾਡੀ ਇੰਨੇ ਜਾਣੇ ਚ ਕੋਈ ਕਿਸੇ ਦੀ
ਸੁਣਵਾਈ ਨਹੀਂ ਜੀ ਕੀਤੀ। ਚਾਰ ਜਣੇ ਕੌਣ ਕੌਣ ਸੀ? ਇੱਕ ਤਾਂ ਉਹਦਾ ਘਰ ਵਾਲਾ ਹੋਊਗਾ, ਇਹ ਸੱਸ ਸੀ, ਇੱਕ ਜਠਾਣੀ ਜੀ, ਅੱਛਾ ਤੇ ਦੋ ਆਪਸੀ ਜੇਠ ਤੇ ਸਹੁਰਾ ਜੀ। ਜੇਠ ਦੇ ਸਹੁਰਾ? ਹਾਂ ਜੀ ਹਾਂ ਜੀ। ਵੀ ਇਹਨਾਂ ਨੇ ਰਲ ਕੇ ਉਹਨੂੰ ਮਾਰਿਆ? ਹਾਂ ਜੀ ਹਾਂ ਜੀ ਮਾਰਿਆ। ਜਿਹੜੇ ਜੇ ਕੰਮ ਤੇ ਜਾਂਦੇ ਸੀ ਜੀ, ਜਾਣ ਪ੍ਰਾਹਣੇ ਦੇ ਬਿਆਨ ਲੈਣ ਦੇ ਮੱਥੇ ਹੀ ਨਹੀਂ ਲਾਉਂਦੇ ਪੁਲਿਸ ਵਾਲੇ, ਅਸਾਂ ਕਹ ਪ੍ਰਾਹਣੇ ਦੇ ਵੀ ਬਿਆਨ ਲੈ ਜਾਣ ਵੀ ਤੂੰ ਕਿਸ ਟਾਈਮ ਕਿੱਥੇ ਸੀਗਾ, ਨਾ ਪ੍ਰਾਹਣੇ ਨੂੰ ਮੱਥੇ ਲਾਉਂਦੇ। ਪੈਸੇ ਸਾਡੇ ਜਾਂਦੇ ਹਨ ਤਾਂ ਪੁਲਿਸ ਲਈ ਬੈਠੀ ਸੀ, ਖਾਈ ਬੈਠੀ ਸੀ ਜਦੋਂ ਸਾਡੇ ਆਏ ਬਸ ਗੱਲ ਕਰ। ਪੁਲਿਸ ਵਾਲੇ ਨੇ ਸਾਡੇ ਤੇ ਨਹੀਂ ਕੋਈ ਸਾਡੇ ਵੱਲ ਨਹੀਂ ਸਾਡੇ ਪੁਲਿਸ ਵਾਲੇ ਉਹਨਾਂ ਨੇ ਅਸੀਂ ਗਏ ਆ ਮਾਰ ਕੇ ਪਾਈ ਪਈ ਸੀ, ਕਹਿੰਦੇ ਠਾਲੋ ਇਹਨੂੰ ਚਾਹ ਪਾਣੀ ਬਣਾ ਦੂਗੀ ਤੁਹਾਨੂੰ, ਤੇ ਮਾਰ ਕੇ ਤਾਂ ਪਾਈ ਬੈਠੀ ਸੀ ਸਾਡੇ ਜਾਂਦਿਆਂ ਨੂੰ। ਅੱਛਾ ਤੁਹਾਡੇ ਜਾਣ ਤੋਂ ਪਹਿਲਾਂ ਪੈਸੇ ਲੈ ਲਏ ਤੇ ਲਈ ਬੈਠੇ ਸਾਡੇ ਜਾਂਦਿਆਂ ਤਾਂ ਪੁਲਿਸ ਅੰਦਰ ਬਾਹਰ ਵੜਦੀ ਪਈ, ਇਹਨਾਂ ਦਾ ਲਾਉਣ ਦਾ ਵੀ ਨਹੀਂ ਹੱਕ ਸੀਗਾ ਜੀ। ਜਦੋਂ ਪਹਿਲਾਂ ਮਰ ਗਈ, ਚਲ ਮਰ ਗਈ ਇੱਕ ਸਾਡੀ ਗੁੱਡੀ, ਤੇ ਪਰ ਸਾਡੇ ਸਾਡੇ ਜਾਉਂਦਿਆਂ ਤੋਂ ਲਾਉਂਦੇ ਜੀ, ਸਾਡੇ ਜਾਣ ਤੋਂ ਪਹਿਲਾਂ ਇਹਨਾਂ ਨੇ ਕੁੜੀ ਲਾ ਕੇ ਮੰਜੇ ਤੇ ਪਾ ਚੁੱਕੇ ਸੀ ਜੀ ਜੀ ਜੀ। ਕਹਿੰਦੇ ਕੱਢ ਲਓ ਇੱਥੋਂ, ਕੱਢ ਲਓ, ਪੁਲਿਸ ਧੱਕੇ ਨਾਲ ਮੰਜੇ ਤੇ ਪਾਉਂਦੀ ਸੀ, ਲੈ ਜਾਓ ਇਹਨੂੰ ਕੱਢ ਲਓ ਸਾਡੇ ਅੰਦਰਾਂ ਚੋਂ। ਅਸੀਂ ਆਖਿਆ ਵੀ ਸਾਡੇ ਮੈਂਬਰ ਸਰਪੰਚ ਆਉਣਗੇ ਉਹ ਕੱਢਣਗੇ ਕੁੜੀ, ਅਸੀਂ ਨੇ ਆਂਦੇ ਸੀ ਛੇਤੀ ਛੇਤੀ ਕੱਢ ਲਓ ਇੱਥੋਂ ਲੈ ਜਾਓ ਜਾ ਕੇ। ਜਦੋਂ ਨੂੰ ਸਾਡੇ ਪਿੰਡ ਵਾਲੇ ਗਏ ਜੀ, ਮੈਂਬਰ ਪੰਚਾਇਤ ਸਾਰੇ ਇਕੱਠੇ ਹੋ ਕੇ ਗਏ, ਉਦੋਂ ਤਾਂ ਕੁੜੀ ਚੱਕ ਕੇ ਇੱਥੇ ਲੈ ਆਏ ਸੀਗੇ ਜੀ। ਜਦੋਂ ਲੜਕੀ ਦੀ ਮੌਤ ਹੁੰਦੀ ਆ, ਫਾਇਲ ਲੈਂਦੀ ਆ, ਉਹਦਾ ਪਰਿਵਾਰ ਘਰੇ ਸੀਗਾ? ਹਾਂਜੀ ਉਹਨਾਂ ਦਾ ਸਾਰਾ ਪਰਿਵਾਰ ਘਰੇ ਸੀਗਾ ਜੀ, ਪਰ ਉਹਨਾਂ ਨੇ ਸਾਨੂੰ ਜਦੋਂ ਅਸੀਂ ਗਏ ਸਾਡੇ ਪਿੰਡ ਦੀ ਪੰਚਾਇਤ ਗਈ, ਕੁੜੀ ਮਾਰ ਕੇ ਕਹਿੰਦੇ ਮੰਜੇ ਤੇ ਪਾਈ ਪਈ ਸੀ। ਅਸੀਂ ਸਾਡੇ ਪਿੰਡ ਵਾਲੇ ਕਹਿੰਦੇ ਸੀ, ਨਾਲੇ ਘਰ ਵਾਲੇ ਕਹਿੰਦੇ ਸੀ ਵੀ ਸਾਨੂੰ ਤੁਸੀਂ ਦੱਸੋ ਵੀ ਸਾ ਕੁੜੀ ਮਾਰੀ ਆ ਤੇ ਵੀ ਸਾਨੂੰ ਪਤਾ ਲੱਗੇ ਤੁਸੀਂ ਲਾਹੀ ਕਿਉਂ। ਉਹਨਾਂ ਨੇ ਪਹਿਲਾਂ ਹੀ ਲਾ ਲਈ ਜੀ ਸਾਡੇ ਜਾਂਦੀ ਨੂੰ। ਫਿਰ ਉਹਨਾਂ ਦੀ ਦੂਜੀ ਗੱਲ ਇਹ ਸੀਗੀ ਜੀ, ਕਹਿੰਦੇ ਕੁੜੀ ਮਾਰ ਮਾਰ ਕੇ ਵੀ ਆਪ ਮਰੀ ਆ, ਪਰ ਆਪ ਕੂਲਰ ਕਾਲਰ ਟੁੱਟੇ ਪਏ ਸੀ ਸਾਡੇ ਜਾਂਦਿਆਂ ਨੂੰ ਜੀ, ਪਰ ਅਸੀਂ ਕਹਿੰਦੇ ਆ ਸਾਡੀ ਕੁੜੀ ਉਹਨੇ ਜੇਠ ਨੇ ਤੇ ਸਹੁਰੇ ਨੇ ਮਾਰੀ ਆ ਜੀ। ਨਹੀਂ ਕੂਲਰ ਕਿਉਂ ਟੁੱਟੇ ਪਏ ਸੀ, ਉਹ ਕੀ ਗੱਲ? ਉਹ ਪਹਿਲਾਂ ਤਾਂ ਨਹੀਂ ਸੀ ਟੁੱਟੇ ਜੀ, ਜਦੋਂ ਦੀ ਭਰਜਾਈ ਗਈ ਉਦੋਂ ਬਾਅਦ ਚ ਟੁੱਟਿਆ ਜੀ, ਉਹਨਾਂ ਨੇ ਆਪਦੇ ਆਪ ਤੋੜ ਕੇ ਪਾ ਪਾ ਕੇ ਤੋੜ ਕੇ ਰੱਖ। ਨਹੀਂ ਕੂਲਰ ਕਿਉਂ ਤੋੜਿਆ ਕਿ ਉਹ ਮੈਂ ਸਮਝਿਆ ਨਹੀਂ ਗੱਲ, ਕਿਉਂ ਤੋੜਿਆ ਕੂਲਰ ਉੱਤੇ ਚੜ ਕੇ ਫਾਇਆ ਲਿਆ ਉਹਨੇ? ਅਸੀਂ ਪਿੰਡ ਹਰੀ ਨਾਉਂ ਦੇ ਇਹ ਗੱਲ ਕਹਿੰਦੇ ਆ ਜੀ, ਸਾਡੀ ਗਰੀਬ ਦੀ ਸੁਣੀ ਨੀ ਜਾਂਦੀ, ਇੱਥੇ ਤਕੜੇ ਬੰਦੇ ਦੀ ਸੁਣੀ ਜਾਂਦੀ ਆ। ਪੁਲਿਸ ਵਾਲੇ ਇਹਨਾਂ ਦੇ ਨਾਲ ਰਲੇ ਹੋਏ ਜੀ ਤਕੜੇ ਬੰਦਿਆਂ ਨਾਲ, ਪਰ ਗਰੀਬ ਦੀ ਕੋਈ ਸੁਣਵਾਈ ਨੀ ਹੋ ਰਹੀ ਜੀ। ਸਾਨੂੰ ਸਾਡਾ ਪੂਰਾ ਅਧਿਕਾਰ ਹੈਗਾ ਕਿ ਸਾਡੀ ਕੁੜੀ ਦੀ ਸੁਣਵਾਈ ਹੋ, ਸਾਫ਼ ਮਿਲਣਾ ਚਾਹੀਦਾ। ਹਾਂਜੀ ਤੇ ਬੱਚੇ ਕੀ ਕਿੰਨੀ ਉਮਰ ਦੇ ਜਿਹੜੇ ਬੱਚੇ? ਬੱਚੇ ਉਹਦੇ 7 ਸਾਲਾਂ ਦਾ ਮੁੰਡਾ, 4 ਸਾਲਾਂ ਦੀ ਕੁੜੀ ਹੈ ਜੀ। ਕੁੜੀ ਦੇ ਕੱਪੜੇ ਵੀ ਬਦਲਤੇ ਸੀ ਜੀ, ਕੁੜੀ ਫਾਹਾ ਉੱਥੇ ਤੰਗੀ ਪਈ ਸੀ, ਕੁੜੀ ਲਾਹ ਕੇ ਮੰਜੇ ਤੇ ਪਾਤੀ ਜੀ ਇਹਨਾਂ ਨੇ। ਕਿਉਂ ਬਦਲੇ ਇਹਨਾਂ? ਇਹਨਾਂ ਨੂੰ ਪਤਾ ਜੀ ਕੀ ਕਾਰਨ ਹੈ? ਇੱਥੇ ਇੱਥੇ ਲੱਗੀ ਹੋਈ ਹੈ ਜੀ, ਲੱਕੀ ਨਾਮ ਦੀ ਕੁੜੀ ਹੈ ਇੱਥੇ। ਹਾਂਜੀ ਉਹ ਇੱਥੇ ਆ ਜੀ। ਹਾਂਜੀ ਉਹਨੇ ਜਾਂਦਿਆਂ ਨੂੰ ਸਾਡੇ ਕੱਪੜੇ ਬਦਲ ਕੇ ਮੰਜੇ ਤੇ ਪਾ ਕਰਦੀ ਫਿਰਦੀ ਸੀ ਉਹਨਾਂ ਦੀ। ਅੱਛਾ ਅੱਛਾ ਜੀ। ਉਹ ਪੁਲਿਸ ਮੁਲਾਜ਼ਮ ਸੀਗੀ? ਹਾਂਜੀ। ਪਰ ਤੁਸੀਂ ਪੁਲਿਸ ਨੂੰ ਨਹੀਂ ਪੁੱਛਿਆ ਵੀ ਕੋਈ ਕੱਪੜੇ ਕਿਉਂ ਬਦਲੇ ਕੁੜੀ ਦੇ? ਨਾ ਜੀ, ਇਹਨਾਂ ਨੇ ਗੱਲ ਹੀ ਨਹੀਂ ਸੁਣੀ ਸਾਡੀ। ਗੱਲ ਨਹੀਂ ਸੁਣੀ ਤੁਸੀਂ? ਹਾਂਜੀ ਇਸੇ ਚੋਨੇ ਉਹਨੇ ਗੱਲ ਸੁਣੀ, ਕਿਸੇ ਨੇ ਨਾ ਸਾਡੀ ਗੱਲ ਨਹੀਂ। ਇਹ ਰਲੇ ਹੋਏ ਆ ਜੀ, ਸਾਰੇ ਪਰਿਵਾਰ ਨਾਲ ਰਲੇ ਹੋਏ ਆ ਜੀ ਸਾਰੇ। ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਜੀ, ਸਾਡੀ ਕੋਈ ਵੀ ਨਹੀਂ ਹੱਕ। ਉਹਨੇ ਪੈਸੇ ਲੈ ਕੇ ਫੈਸਲੇ ਨੂੰ ਵੇਰਦੇ ਆ ਵੀ ਅਸੀਂ ਨਵੇੜ। ਅੱਜ ਕੈਂਪ ਲੱਗਿਆ ਹੋਇਆ ਵੀ ਦਰਖਾਸਤਾਂ ਜਿਨ੍ਹਾਂ ਦੀ ਹੈਗੀ ਉਹਨਾਂ ਦਾ ਨਵੇੜਾ ਕਰਨਾ, ਉਹਦੇ ਬਾਰੇ ਕੀ ਕਹਿਣਾ? ਜਿਨ੍ਹਾਂ ਦੇ ਪੈਸੇ ਲਏ ਆ ਜੀ ਉਹਨਾਂ ਦਾ ਨਵੇੜਾ ਕਰਨਗੇ। ਅਸੀਂ ਗਰੀਬ ਬੰਦੇ ਆ, ਸਾਡੇ ਕੋਲ ਪੈਸਾ ਹੈ ਨਹੀਂ ਜੀ। ਇਹਨਾਂ ਦੀ ਹਮਦਰਦੀ ਨਾਲ, ਭੈਣ ਭਰਾਵਾਂ ਦੇ ਨਾਲ ਆਏ ਹੋਏ ਆ ਜੀ, ਇਹ ਸਾਡੀ ਕੋਈ ਹਮਦਰਦੀ ਨਹੀਂ ਸਮਝਦੇ। ਪੈਸਾ ਲੈ ਕੇ ਜੀ ਹਾਂਜੀ ਕਰਦੇ ਆ ਜੀਆਂ ਦੇ ਸਾਰੇ ਪਰਿਵਾਰ ਦੇ ਮਿਲੇ ਭਾਉ ਜੀ, ਜੋ ਐਸਆਈ ਨੇ ਨਾਂ ਨਹੀਂ ਲਿਖਾਉਣ ਤੇ ਬਾਕੀ ਬੰਦਾ ਕਹਿੰਦਾ ਕੇਸ ਹੌਲਾ ਪੈ ਜਾਊਗਾ। ਇਹ ਪਰਿਵਾਰ ਦੀ ਰਹੀ ਸੀ ਸਾਰੇ ਦੇ ਮਾਰਨ ਦੇ ਵਿੱਚ ਹੀ ਤੁਲੇ ਹੋਏ। ਕਿਹੜੇ ਐਸਆਈ ਨਾਮ ਬਤਾ ਦੋ? ਸੁਰਿੰਦਰ ਸਿੰਘ ਜੀ, ਸੁਰਿੰਦਰ ਜੀ ਦਾ ਸਾਰੇ ਦਾ ਜੀ। ਸੁਰਿੰਦਰਜੀਤ ਗ੍ਰਿਫਤਾਰ ਕੀਤਾ ਜਾਵੇ ਜੀ? ਨਹੀਂ ਕਰਦੇ ਤਾਂ ਕੀ ਹੋਗਾ, ਕੀ ਕਰ ਦੋਗੇ? ਜੇਕਰ ਇਹਨਾਂ ਨੇ ਘੰਟੇ ਡੇਢ ਘੰਟੇ ਦੇ ਵਿੱਚ ਹੱਲ ਨਾ ਕੀਤਾ, ਸਾਡੀ ਜਿਪਸੀ ਦੇ ਸਪੀਕਰ ਵੱਧਾ ਹੋਇਆ, ਅਸੀਂ ਥਾਣੇ ਦੇ ਬਾਹਰ ਚ ਬੈਠਾ। ਅਕਸਰ ਅਸੀਂ ਵੇਖਿਆ ਕਿ ਜਦੋਂ ਇਸ ਤਰ੍ਹਾਂ ਦੀ ਕੋਈ ਵਿਆਹਤਾ ਮਰਦੀ ਆ, ਉਹ ਸੁਸਾਈਡ ਕਰਦੀ ਆ, ਜੇ ਕਿਸੇ ਦੀ ਵੀ ਉਹਦੀ ਡੈਥ ਹੁੰਦੀ ਆ ਤਾਂ ਪੂਰੇ ਪਰਿਵਾਰ ਨੂੰ ਬੁਲਾਇਆ ਜਾਂਦਾ, ਮੁੰਡੇ ਪਰਿਵਾਰ ਨੂੰ ਵੀ ਤੇ ਲੜਕੀ ਦੇ ਪਰਿਵਾਰ ਨੂੰ ਵੀ। ਪਰ ਇਹਨਾਂ ਦਾ ਕਹਿਣਾ ਕਿ ਸਾਨੂੰ ਨਹੀਂ ਬੁਲਾਇਆ ਗਿਆ। ਬਿਲਕੁਲ ਇਹੀ ਗੱਲ ਹੈ ਜੀ, ਸਹੀ ਹੈ ਜੀ। ਤੇ ਹੁਣ ਇਸ ਤੋਂ ਬਾਅਦ ਜੇ ਤੁਹਾਡੀ ਸੁਣਵਾਈ ਨਹੀਂ ਹੋਈ ਤੁਸੀਂ ਧਰਨਾ ਲਾਉਣਾ? ਧਰਨਾ ਲਾਵਾਂਗੇ।
ਸੋ ਸਾਰੇ ਮਾਮਲੇ ਨੂੰ ਲੈ ਕੇ ਇੱਥੋਂ ਦੇ DSP ਜਾਂ SHO ਨਾਲ ਗੱਲਬਾਤ ਕਰਦੇ ਹਾਂ ਕਿ ਸਾਨੂੰ ਕੀ ਜਾਣਕਾਰੀ ਦਿੰਦੇ ਆ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ, ਪਰਚਾ ਦਰਜ ਜ਼ਰੂਰ ਕੀਤਾ ਗਿਆ, ਬਣ ਦੀ ਧਾਰਾ ਨਹੀਂ ਲਾਈ ਗਈ, ਕਤਲ ਹੋਇਆ ਸੀ 302 ਦੀ ਧਾਰਾ ਨਹੀਂ ਲਾਈ। ਸੋ ਅਗਲੀ ਇਨਵੈਸਟੀਗੇਸ਼ਨ ਪੁਲਿਸ ਦੀ ਕਿਸਾਨ ਚੱਲਦੀ ਆ, ਕਰਦੇ ਪੁਲਿਸ ਨਾਲ ਗੱਲਬਾਤ ਕਿ ਕੀ ਕਹਿੰਦੇ ਆ। ਲੜਕੀ ਦੇ ਹੋਏ ਕਤਲ ਨੂੰ ਲੈ ਕੇ ਜਿਸ ਤੋਂ ਇੱਕ ਪਲਾਨਿੰਗ ਕੀਤੀ ਗਈ ਸੀ, ਫਾਹਾ ਬਣਾਇਆ ਗਿਆ ਸੀ, ਉਸ ਨੂੰ ਲੈ ਕੇ ਥਾਣਾ ਸਿਟੀ ਦੇ SHO ਗੁਲਜਿੰਦਰਪਾਲ ਨਾਲ ਗੱਲਬਾਤ ਕਰਦੇ ਆ ਕਿ ਸਾਨੂੰ ਇਹਦੇ ਬਾਰੇ ਉਹ ਕੀ ਜਾਣਕਾਰੀ ਦਿੰਦੇ ਆ। FIR 99 ਆ ਜੋ ਪੁਲਿਸ ਵੱਲੋਂ ਦੱਸਿਆ ਗਿਆ ਕਿ FIR 99 ਆ। ਸੋ SHO ਦੇ ਵਿੱਚ ਕੀ ਜਾਣਕਾਰੀ ਦਿੰਦੇ ਆ, ਕਰਦੇ ਆ ਗੱਲਬਾਤ ਉਹਨਾਂ ਨਾਲ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਰ। ਸਰ ਮੈਂ ਐਕਚੁਅਲੀ ਕੋਈ ਖਬਰ ਕਰ ਰਿਹਾ ਸੀਗਾ, ਥੋੜਾ ਥੋੜਾ ਜਾਣਕਾਰੀ ਲੈਣੀ ਸੀ। ਇੱਕ 99 ਨੰਬਰ FIR ਹੋਈ ਸੀ ਜਿਹੜੀ ਲੜਕੀ ਦੁਆਰਿਆਂ ਰੋਡ ਤੇ ਜਿਹਦੀ ਡੈਥ ਹੋਈ ਸੀਗੀ, ਜਿਹੜੀ ਦੁਆਰਿਆਂ ਰੋਡ ਤੇ ਲੜਕੀ ਦੀ ਡੈਥ ਹੋਈ ਸੀ ਨਾ, ਇਹ 99 ਨੰਬਰ FIR ਹੈ। ਉਹਦੇ ਸੰਬੰਧ ਦੇ ਵਿੱਚ ਥੋੜਾ ਗੱਲਬਾਤ ਕਰਨਾ ਸੀ। ਪਰਿਵਾਰ ਕਹਿੰਦੇ ਕਿ ਸਾਡੇ ਜਿਹੜੀ ਕਾਰਵਾਈ ਨਹੀਂ ਹੋ ਰਹੀ ਕਿ FIR ਜ਼ਰੂਰ ਦਰਜ ਹੋਈ ਹੈ ਤੇ ਵਿੱਚ ਦੋਸ਼ੀ ਨਹੀਂ ਫੜੇ ਜਾਂਦੇ, ਸਰ ਉਹਦੇ ਬਾਰੇ ਕੋਈ ਜਾਣਕਾਰੀ ਦੇ ਦੋਗੇ? ਦੋਸ਼ੀ ਫੜਿਆ ਵਾ ਜੀ, ਅੰਦਰ ਦੋਸ਼ੀ ਉਹਦਾ ਡੇਟ ਪਹਿਲੇ ਦਿਨ ਤੋਂ ਫੜੇ ਹੋਏ। ਉਹਦੇ ਚ ਚਾਰ ਦੋਸ਼ੀ ਇਹਨਾਂ ਨੇ ਲਿਖਾਏ ਸੀ ਕਿ ਉਹ ਕਹਿੰਦੇ ਵੀ ਚਾਰ ਦੋਸ਼ੀ ਲਿਖਾਏ ਆ। ਦੋ ਦੋਸ਼ੀ ਹੈ ਜੀ, ਕੋਈ ਨਹੀਂ ਬਤਾਏ ਜਾਂਦੇ। ਜੀ ਜੀ, ਉਹਦਾ ਚੀਫ ਤੇ ਸਹੁਰਾ ਜੀ ਅੰਦਰ ਆ ਜੀ। ਜੀ ਜੀ ਜੀ, ਸਹੁਰੇ ਵੀ ਭਾਲ ਕਰ ਰਹੇ ਆ। ਜੀ ਜੀ, ਇੱਕ ਸਰ ਉਹਨਾਂ ਨੇ ਦੱਸਿਆ ਗਿਆ ਕਿ ਜਦੋਂ ਲੜਕੀ ਦੀ ਡੈਥ ਹੋਈ ਸੀਗੀ ਤੇ ਉਹਦੇ ਉੱਥੇ ਜਿਹੜੇ ਹੈਗੇ ਪੁਲਿਸ ਵੱਲੋਂ ਲੇਡੀ ਪੁਲਿਸ ਵੱਲੋਂ ਕੱਪੜੇ ਚੇਂਜ ਕੀਤੇ ਗਏ ਸੀ, ਕੀ ਮਾਮਲਾ ਸਰ? ਉਹ ਦੋਸ਼ ਜਿਹੜੇ ਹੈਗੇ ਬੇਬੁਨਿਆਦ ਹੈ, ਔਰ ਉਹਨਾਂ ਦੇ ਵਿੱਚ ਇੱਕ ਜੋ ਦੋਸ਼ੀ ਦੀ ਹੈਗੀ ਗ੍ਰਿਫਤਾਰੀ ਜ਼ਰੂਰ ਕਰ ਲਈ ਗਈ ਹੈ। ਕੈਮਰਾ ਪਰਸਨ ਦੀਪਕ ਗੋਡਵਾਲ ਦੇ ਨਾਲ ਮੈਂ ਸੁਨੀਲ ਜੰਦਲ, ਪ੍ਰਾਈਮ ਉਦੇ ਕੋਟਕਪੁਰਾ। ਗੁਰੂ ਮੋਹਿਮ ਮਲਿਕ ਤੋਂ ਕਰਵਾਓ ਹਰ ਸਮੱਸਿਆ ਦਾ ਸਮਾਧਾਨ। ਵਸ਼ੀਕਰਨ, ਜਾਦੂ ਟੋਣਾ, ਕੀਤਾ ਕਰਾਇਆ, ਪਤੀ ਪਤਨੀ ਵਿੱਚ ਅਣਬਣ, ਵਿਆਹ ਸ਼ਾਦੀ 'ਚ ਪਰੇਸ਼ਾਨੀ, ਲਵ ਮੈਰਿਜ ਦੇ ਲਈ ਮਾਤਾ ਪਿਤਾ ਨੂੰ ਮਨਾਉਣਾ, ਨੌਕਰੀ ਕਾਰੋਬਾਰੀ 'ਚ ਪਰੇਸ਼ਾਨੀ, ਸੌਂਕਣ ਦੁਸ਼ਮਣ ਤੋਂ ਛੁਟਕਾਰਾ, ਮੁੱਠਕਰਨੀ ਦੇ ਉਸਤਾਦ, ਕੋਰਟ ਕਚਹਿਰੀ ਦੇ ਚੱਕਰ, ਵਿਦੇਸ਼ ਯਾਤਰਾ ਦੇ ਵਿੱਚ ਰੁਕਾਵਟ ਅਤੇ ਪਿਆਰ ਵਿੱਚ ਧੋਖਾ ਖਾਣ ਵਾਲੇ ਪ੍ਰੇਮੀ ਪ੍ਰੇਮਿਕਾ ਜ਼ਰੂਰ ਸੰਪਰਕ ਕਰੋ। ਗੁਰੂ ਮੋਹਿਮ ਮਲਿਕ, ਜਟਿਲ ਤੋਂ ਜਟਿਲ ਸਮੱਸਿਆਵਾਂ ਦਾ ਸਮਾਧਾਨ ਗਰੰਟੀ ਦੇ ਨਾਲ। 1998 ਤੋਂ ਇੱਕ ਹੀ ਨਾਮ ਅਤੇ ਇੱਕ ਹੀ ਸਥਾਨ। ਮੋਬਾਈਲ ਨੰਬਰ 98784-29430। ਬਾਬਾ ਸ਼ਾਹਿਦ ਖਾਨ ਜੋ ਕਿ ਕਰਦੇ ਨੇ A to Z ਸਾਰੀਆਂ ਸਮੱਸਿਆਵਾਂ ਦਾ ਸਮਾਧਾਨ। ਸਮੱਸਿਆ ਕੋਈ ਵੀ ਹੋਵੇ, ਘਰੇਲੂ ਕਲੇਸ਼, ਸੋਤਨ ਦੁਸ਼ਮਣ ਤੋਂ ਛੁਟਕਾਰਾ, ਪਤੀ ਪਤਨੀ ਜਾਂ ਪ੍ਰੇਮੀ ਪ੍ਰੇਮਿਕਾ ਦੇ ਵਿੱਚ ਅਣਬਣ, ਮਨ ਚਾਹਿਆ ਪਿਆਰ, ਲਵ ਮੈਰਿਜ, ਕੋਰਟ ਕਚਹਿਰੀ ਮੁਕੱਦਮੇ, ਕਾਰੋਬਾਰ ਬੰਦਿਸ਼, ਵਸ਼ੀਕਰਨ ਤੇ ਲਾਟਰੀ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਹੋ ਚੁੱਕੇ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰਨ। ਬਾਬਾ ਸ਼ਾਹਿਦ ਖਾਨ ਕਰਨਗੇ ਤੁਹਾਡੀ ਹਰ ਸਮੱਸਿਆ ਦਾ ਸਮਾਧਾਨ। ਨੰਬਰ ਨੋਟ ਕਰ ਲਓ, 98-151-56-151। ਨੰਬਰ ਇੱਕ ਵਾਰ ਫੇਰ ਤੋਂ ਨੋਟ ਕਰ ਲਓ, 9815156151।